नमस्कार सत श्री अकाल FMI न्यूज़ वेख रहे साडे सारे दर्शकों का स्वागत है। असी UK च संगत TV वेख रहे दर्शकों का भी स्वागत करते हैं। मैं हाँ दविंदर सिंह, बुलेटिन की शुरुआत करांगे खास खबरों के नाल। 1984 सिख कतलेआम के करीब 186 केसों नूं मुड़ तो खोलेगी SIT। खबर एजेंसी PTI के हवाले तो खबर, दिल्ली पुलिस ने सबूतों की घाट वजो 241 केसों नूं कीता सी बंद। गैंगस्टर गोरू बच्चे नूं पनाह देने दे मामले च लुधियाना पुलिस वालों श्रोमणी अकाली दल की विद्यार्थी जथेबंदी सोई का जिला प्रधान जीवन सेखा गिरफ्तार। गैंगस्टर गोरू बच्चे ते ने कत्ल लुटखो समेत कई मामले दर्ज। लुधियाना च फिर आया गुंडागर्दी का मामला सामने। शहर की घुमियार मंडी च दर्जना हमलावरों वालों कपड़ा शोरूम मालक पति पत्नी ते हमला। हमले की पूरी घटना CCTV कैमरे च हुई कैद। मलेरकोटला च धार्मिक ग्रंथ की बेअदबी तो मगरों हालात तनावपूर्ण भड़के। लोगों ने श्रोमणी अकाली दल की विधायक फरजाना आलम की कोठी च की भन्नतोड़। भीड़ ने बस स्टैंड में भी लाई अग। आम आदमी पार्टी 3 जुलाई को अमृतसर से जारी करेगी यूथ मैनीफेस्टो। आप के कौमी कन्वीनर अरविंद केजरीवाल करेंगे जारी। आप आगुआं की सोशल मीडिया राही अध्यापकों बारे बयान से भी सफाई। खबर एजेंसी PTI मुताबक दिल्ली और कुछ होर राज्यों 1984 च होए सिख कतलेआम के तकरीबन 186 केसों दोबारा खोलिया जा सकता है। एजेंसी मुताबक केंद्र वालों गठित की गई विशेष जांच टीम SIT इन्हां केसों दोबारा खोलेगी। जानकारी मुताबक हरेक केस की जांच लई संबंधित अदालत तो आग्या लेनी पवेगी। दस दईए दिल्ली पुलिस ने 241 केस सबूतों की घाट कारण बंद कर दिते सन। इस कतलेआम विच करीब 3000 तो वध सिख मारे गए सन। इस तो इलावा उत्तर प्रदेश, हरियाणा, मध्य प्रदेश, महाराष्ट्र ते होर राज्यों विच भी सिख कतलेआम होया सी। लुधियाना पुलिस ने गैंगस्टर नूं पनाह देने दे इल्जाम विच श्रोमणी अकाली दल दे विद्यार्थी विंग सोई दे जिला प्रधान जीवन सेखा नूं गिरफ्तार किया है। जानकारी मुताबक सेखा की गिरफ्तारी गैंगस्टर गोरू बच्चे नूं पनाह देने दे इल्जाम विच कीती गई है। गैंगस्टर गोरू बच्चा उत्ते हत्या लुटखो समेत कई मामले दर्ज ने ते इस समय वह फरार है। लुधियाना पुलिस मुताबक गैंगस्टर गोरू बच्चे नूं पनाह सोई दा जिला प्रधान जीवन सेखा ही दिंदा सी, जिस तों बाद सोई प्रधान की गिरफ्तारी हुई है। देखो जी, जिहड़ा पुलिस ने केस रजिस्टर किया उस कोई चोरी डकैती या कुछ है जानी पुलिस नूं किसी एक व्यक्ति ने बयान दिता हैगा कि इन्हें जिहड़ा गोरू बच्चा हैगा ਉਹਨੂੰ ਇਹਨੇ ਸ਼ੈਲਟਰ ਦਿੱਤੀ ਸੀਗੀ। ਉਸ ਤਹਿਤ ਜਿਹੜਾ ਹੈਗਾ ਪਰਚਾ ਦਰਜ ਹੋਇਆ ਅਤੇ ਬਾਕੀ ਅਸੀਂ ਜਾ ਕੇ ਰਿਕੁਐਸਟ ਕੀਤੀ ਹੈ ਜੀ ਕਮਿਸ਼ਨਰ ਸਾਹਿਬ ਨੂੰ ਵੀ ਜੇ ਇਹਦੇ ਵਿੱਚ ਕਿਸੇ ਬੰਦੇ ਦੇ ਬਿਆਨ 'ਤੇ ਪਰਚਾ ਦਿੱਤਾ ਗਿਆ ਤਾਂ ਉਹ ਜ਼ਰੂਰ ਤਫਤੀਸ਼ ਕੀਤੀ ਜਾਵੇ ਕਿ ਇਹ ਸਹੀ ਹੋਇਆ ਜਾਂ ਗਲਤ ਹੋਇਆ। ਅਤੇ ਸਾਡੇ ਹਿਸਾਬ ਨਾਲ ਜਿਹੜਾ ਹੈਗਾ ਵੀ ਇਹ ਲੱਗਦਾ ਕਿ ਜੋ ਮੇਰੀ ਵੀ ਗੱਲ ਹੋਈ ਹੈ ਉਹਦੇ ਪੇਰੈਂਟਸ ਨਾਲ ਵੀ ਗੱਲ ਹੋਈ ਹੈ, ਇਹਦੇ ਵਿੱਚ ਇਹਦਾ ਕੋਈ ਰੋਲ ਨਹੀਂ ਹੈਗਾ। ਪਰ ਜੇ ਕੋਈ ਇਹਦਾ ਰੋਲ ਹੋਊਗਾ, ਅਸੀਂ ਕੋਈ ਪੋਲੀਟੀਕਲ ਸਾਡਾ ਕੋਈ ਪ੍ਰੈਸ਼ਰ ਨਹੀਂ ਹੋਊਗਾ, ਅਸੀਂ ਪ੍ਰਸ਼ਾਸਨ ਦਾ ਜਿਹੜਾ ਪੂਰਾ ਸਾਥ ਦੇਵਾਂਗੇ ਜੇ ਕੋਈ ਇੱਦਾਂ ਦੀ ਗੱਲ ਹੋਊ। ਦੇਖੋ ਜੀ, ਪਹਿਲੀ ਗੱਲ ਤਾਂ ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਮੈਨੂੰ ਲੱਗਦੀ ਨਹੀਂ ਕਿ ਇਹਦੇ ਵਿੱਚ ਇਹਦਾ ਕੋਈ ਇੱਦਾਂ ਦਾ ਰੋਲ ਹੋਊਗਾ। ਜੇ ਰੋਲ ਹੋਊਗਾ ਤਾਂ ਸਾਡੀ ਪਾਰਟੀ ਨੇ ਅੱਜ ਤੱਕ ਕਿਸੇ ਵੀ ਕ੍ਰਿਮੀਨਲ ਬੰਦੇ ਨੂੰ ਨਾ ਤਾਂ ਕਦੇ ਸ਼ੈਲਟਰ ਦਿੱਤੀ ਹੈ ਅਤੇ ਨਾ ਹੀ ਕਦੇ ਦਊਗੀ। ਜੋ ਪੁਲਿਸ ਦਾ ਆਪਣਾ ਬਣਦਾ ਹੈਗਾ ਸਿਸਟਮ ਉਹਦੇ ਹਿਸਾਬ ਨਾਲ ਕਾਰਵਾਈ ਕਰੇ। ਇਨਕੇ ਖਿਲਾਫ਼ ਡੁਗਰੀ ਪੁਲਿਸ ਸਟੇਸ਼ਨ ਮੈਂ ਇੱਕ 382 212 216 ਜੋ ਕਿ ਜੋ ਕ੍ਰਿਮੀਨਲਸ ਹੈ ਉਨਕੋ सपोर्ट करने के लिए या उनको शेल्टर करने के लिए दर्ज की जाती है, उन सेक्शंस में FIR की गई है 84 नंबर इन डुगरी पुलिस स्टेशन। ये जीवन शेखा है जो SOI के यहाँ के लोकल प्रधान है। जो गोरू बच्चा नाम का जो गैंगस्टर है जिसने यहाँ पर लुधियाना में पिछले 3 महीने में 2 मर्डर किए हैं, उसको शेल्टर करने की बात सामने आई है, जिसमें बहुत सारे फोटोग्राफ्स और उनकी कॉल रिकॉर्डिंग्स भी। ਲੁਧਿਆਣਾ 'ਚ ਇੱਕ ਵਾਰ ਫਿਰ ਸ਼ਰੇਆਮ ਗੁੰਡਾਗਰਦੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਸ਼ਹਿਰ ਦੇ ਇੱਕ ਕੱਪੜਾ ਸ਼ੋਰੂਮ 'ਚ ਗੁੰਡਿਆਂ ਦੀ ਸ਼ਰੇਆਮ ਗੁੰਡਾਗਰਦੀ CCTV ਕੈਮਰੇ 'ਚ ਕੈਦ ਹੋ ਗਈ। ਤਸਵੀਰਾਂ 'ਚ ਤੁਸੀਂ ਵੀ ਵੇਖ ਸਕਦੇ ਹੋ ਕਿ ਕਿਵੇਂ ਕੁਝ ਹਮਲਾਵਰ ਸ਼ੋਰੂਮ ਮਾਲਕ ਪਤੀ ਪਤਨੀ ਨੂੰ ਕੁੱਟ ਰਹੇ ਨੇ। ਜਾਣਕਾਰੀ ਮੁਤਾਬਕ ਲੁਧਿਆਣਾ ਦੀ ਘੁਮਾਰ ਮੰਡੀ 'ਚ ਸਥਿਤ ਇਸ ਸ਼ੋਰੂਮ 'ਚ ਅਚਾਨਕ ਮਾਲਕ ਪਤੀ ਪਤਨੀ 'ਤੇ ਕਰੀਬ ਦਰਜਨ ਪਰ ਹਮਲਾਵਰਾਂ ਨੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਪੀੜਤ ਧਿਰ ਮੁਤਾਬਕ ਲੜਾਈ ਜਾਇਦਾਦ ਨੂੰ ਲੈ ਕੇ 2 ਭਰਾਵਾਂ 'ਚ ਹੈ, ਜਿਸ ਤੋਂ ਬਾਅਦ ਉਹਨਾਂ ਨੇ ਮਸਲਾ ਸੁਲਝਾਉਣ ਦੀ ਥਾਂ ਉਹਨਾਂ 'ਤੇ ਹੀ ਹਮਲਾ ਕਰ ਦਿੱਤਾ। ਉੱਧਰ ਪੁਲਿਸ ਮੁਤਾਬਕ ਉਹਨਾਂ ਨੇ ਮਾਮਲਾ ਦਰਜ ਕਰ ਲਿਆ ਅਤੇ CCTV ਕੈਮਰਿਆਂ ਦੇ ਆਧਾਰ 'ਤੇ ਮੁਲਜ਼ਮਾਂ ਨੂੰ ਵੀ ਛੇਤੀ ਹੀ ਕਾਬੂ ਕਰ ਲਿਆ ਜਾਵੇਗਾ। ਸੁਬਹ 11 ਵਜੇ ਦੁਕਾਨ 'ਤੇ ਹਮਲਾ ਹੋਇਆ ਜੀ,
30-40 आदमी आ गए दुकान के अंदर, 15-20 लोग आ गए, बाकी सारे बाहर थे। मैं और मेरी वाइफ थे कैश काउंटर पे, उन्होंने अटैक किया, बहुत मारा जी, वाइफ को भी धक्के मारे हैं। मैंने साथ में एक प्लॉट लिया हुआ है जी, पिछले 3 साल से मैं ऑनर हूँ वहाँ पे, मेरी सिस्टर के नाम है वो प्लॉट, तो मैं उसमें कंस्ट्रक्शन करा रहा था। कहते ये प्रॉपर्टी जो है ये मेरे बाप दादाओं की है, तुम इस पे एक ईंट और लगा के दिखाओ मैं तुम्हें बताऊंगा। मेरे को रात को ही धमकी आई थी ये, तो मैंने काम तो बंद कर दिया था आज। हम दुकान पे बैठे थे जी सुबह, बहुत सारे लोग ऐसे ही घुस गए अंदर, उनके पास लाठियां भी थी, एक के पास रिवॉल्वर भी था, वो घुस गए, उन्होंने आते ही मारना शुरू कर दिया मेरे हस्बैंड को, बहुत थीना जब्ती हुई और बाहर खींच के लेके जा रहे थे। उसमें जिसको चोट आई है उसका मेडिकल करवा रहे हैं, जिसके खिलाफ भी वो बयान देगा उस अनुसार कार्रवाई किस दर्ज कर। हमलावर कहां से आए थे, कितने लोग? वो अभी वो बताएगा, वो लड़का जिसके साथ ये घटना हुई। मलेरकोटला च बीती रात धार्मिक ग्रंथ कुरान की बेअदबी तो बाद माहौल तनावपूर्ण हो गया, जिस तो बाद गुस्से चाए लोगों ने अकाली दल की विधायक फरजाना आलम की कोठी उत्ते हमला कर दिता। इकट्ठी हुई भीड़ ने कोठी में खड़िया गड्डिया की भन तोड़ करन दे लान नाल स्थानक बस स्टैंड भी अग हवाले कर दिता। जानकारी मुताबक किसी शरारती अंसर ने धार्मिक ग्रंथ न पढ़न तो बाद पन्ने सड़क के खिलार दिते सन, जिस तो बाद माहौल बिगड़ गया। माड़ी घटना हुई है जी, रमजान शरीफ का पवित्र महीना चल रहा है, उदे दौरान कुछ शरारती अंसर ने ये माहौल खराब करने के खातर ये घटना अंजाम दिता। तो सानू उम्मीद है इंशाल्लाह साढ़े भाई बहुत समझदार ने, है जी, जिस करके माहौल में खराब नहीं होने दिते करे। एक घटना हुई है जी कुरान शरीफ दे पेज जो है शहीद करके रास्ते खिलाते गए ने जी, वह असी प्रशासन को भी यही मांग करते हैं कि उन्होंने जल्द तो जल्द फड़िया जाए और उन्होंने जो कड़ी तो कड़ी कार्रवाई की जाए और सख्त सज़ा दी जाए। ये कुछ शरारती अंतर ने पहला साढ़े पवित्र ग्रंथ कुरान शरीफ को नुकसान पहुँचाने की कोशिश की, तो उस तो बाद कुछ लोगों ने पुलिस के उत्ते पथराव किया कि ML साहब की कोठी के भी हुल्लड़बाजी की, कोठी के बाहर आके इन्हू काबू किया, तो हूँ असी जो भी बनती है कार्रवाई उस हिसाब के। आम आदमी पार्टी 2017 दी विधानसभा चोणां वास्ते यूथ मैनीफेस्टो 3 जुलाई नूं अमृतसर च जारी करेगी। आप दे यूथ मैनीफेस्टो नूं आम आदमी पार्टी दे कौमी कन्वीनर अते दिल्ली दे मुख्यमंत्री अरविंद केजरीवाल वल्लों जारी किया जाएगा। यह जानकारी चंडीगढ़ च प्रैस कॉन्फ्रेंस करके पंजाब डायलॉग कमेटी के प्रधान कंवर संधु ने दी। उन्होंने दसा कि अरविंद केजरीवाल 3 जुलाई नूं पंजाब आ रहे हैं। आप मुताबक 7 डायलॉग्स विचों पंजाब की हालत काफ़ी निराशाजनक निकल के सामने आई है। दस दईए आप वल्लों जारी किए जाने वाला यूथ मैनीफेस्टो आम आदमी पार्टी का पहला मैनीफेस्टो होगा। इस तो बाद पंजाब डायलॉग कमेटी किसान दलित औरतां अते होर वर्गों के मैनीफेस्टो भी जारी करेगी। अरविंद केजरीवाल 3 तरीक नूं अमृतसर आ रहे हैं और शाम नूं फंक्शन हो रहा वा, उहदा जिहड़ा वेन्यू आ वह 1-2 दिन के नाल शेयर करांगे। टोटल उन्हों का जोड़ा ट्रिप है वो 3 दिन का दौरा वा, 3 आ रहे हैं और 4 और 5 भी वो इतने अपनी कुछ होर मीटिंग्स कर रहे हैं जिन्होंने फाइनलाइज असी हाली कर रहे हैं, पार्टी हाली उन्होंने फाइनलाइज कर रही है। लुधियाना च पंथ रतन मास्टर तारा सिंह का जन्मदिन समागम मनाया गया, जिथे मास्टर तारा सिंह के बुत नूं अमृतसर च स्थापित करने की मंग उठी, उत्थे श्रोमणी अकाली दल ने विरोधी पार्टियां नूं भी निशाने ते लिया। पंजाब च नशियां ते सियासत रोकण दा नाम नहीं लै रही। पंजाब सरकार वल्लों विद्यक अदारियां च दाखले तो पहला नौजवानां दे डोप टैस्ट मामले ने इस च अग ते घिओ वाला कम कर दिता है। पिछले दिनी कैप्टन अमरिंदर सिंह ने सरकार दे इस फैसले की निखेधी कीती सी, तां हुण उधर सिक्ख्या मंत्री डॉक्टर दलजीत सिंह चीमा ने सरकार दे इस फैसले नूं दुरुस्त दस्सिया। उन्हां फिर दोहराया कि पंजाब च नशा नहीं है अते इसे गल नूं साबित करन लई ओह इह कदम चुक रहे ने। देखो इन्हां सारिया के मूँह ते चपेड़ मारन वास्ते पहला आर्मी ने मारी है कि आर्मी ने 2 जगह के उत्ते बहुत वड्डा जिहड़ा उह एक्सपैरीमेंट किया और कितने एक बच्चा भी जिहड़ा उह पॉजिटिव नहीं आया। इन्हां ने क्योंकि इस पद्धर तक इंटरनेशनल लैवल तक प्रचार कर दिता कि साढ़े बच्चों की इंपलायमेंट भी सफर करेगी, साढ़े बच्चों का भविख भी सफर करेगा,
ਸਾਡੇ ਬੱਚਿਆਂ ਦੇ ਮੈਟ੍ਰੀਮੋਨੀਅਲ ਜਿਹੜੇ ਐਸਪੈਕਟ ਹੈ ਉਹ ਵੀ ਸਫ਼ਰ ਕਰਨਗੇ। ਅਸੀਂ ਹੁਣ ਵਰਡ ਨੂੰ ਜਿਹੜਾ ਹੈਗਾ ਉਹ ਸਹੀ ਜਵਾਬ ਦੇਣਾ ਚਾਹੁੰਦੇ ਹਾਂ। ਉਹ ਹੁਣ ਇੱਕੋ ਹੀ ਤਰੀਕਾ ਰਹਿ ਗਿਆ ਕਿ ਮੈਡੀਕਲੀ ਵੀ ਇਹਨਾਂ ਨੂੰ ਕਰਕੇ ਇਹਨਾਂ ਦੇ ਮੂੰਹ 'ਤੇ ਚਪੇਟ ਅਸੀਂ ਉਹ ਜਿਹੜੀ ਆ ਉਹ ਮਾਰਾਂਗੇ। ਇਸ ਮੌਕੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਸਰਕਾਰੀ ਅਧਿਆਪਕਾਂ ਬਾਰੇ ਆਪ ਲੀਡਰਾਂ ਵੱਲੋਂ ਦਿੱਤੇ ਬਿਆਨ ਦੀ ਵੀ ਨਿਖੇਧੀ ਕੀਤੀ। ਉਹਨਾਂ ਆਪ 'ਤੇ ਕੂੜ ਪ੍ਰਚਾਰ ਕਰਨ ਦੇ ਇਲਜ਼ਾਮ ਲਾਏ। ਆਮ ਆਦਮੀ ਪਾਰਟੀ ਨੇ ਪ੍ਰਾਈਮ ਮਿਨਿਸਟਰ ਤੋਂ ਲੈ ਕੇ ਅਧਿਆਪਕ ਤੱਕ ਅਤੇ ਆਮ ਬੰਦੇ ਤੱਕ ਹਰ ਵਰਗ ਦਾ ਹੀ ਮਜ਼ਾਕ ਉਡਾਇਆ। ਬੇਸਿਕਲੀ ਇਸ ਪਾਰਟੀ ਦਾ ਧੰਦਾ ਬਣ ਗਿਆ ਕਿ ਇਹਨਾਂ ਨੇ ਕੂੜ ਪ੍ਰਚਾਰ ਕਰਨਾ, ਨੀਵੇਂ ਦਰਜੇ ਦੀ ਬਿਆਨਬਾਜ਼ੀ ਕਰਨੀ ਹੈ ਔਰ ਬਹੁਤ ਸਾਰੀਆਂ ਦੇਸ਼ ਦੀਆਂ ਅਹਿਮ ਸ਼ਖਸੀਅਤਾਂ ਜਿਹੜੀਆਂ ਉਹਨਾਂ ਦੇ ਉੱਤੇ ਇਹਨਾਂ ਨੇ ਚੁੱਕਣ ਸਾੜ ਲਿਆ, ਕਿਉਂਕਿ ਇਹਨਾਂ ਦੇ ਵਿੱਚ ਕੋਈ ਵੀ ਬੰਦਾ ਜਿਹੜਾ ਸੰਜੀਦਗੀ ਦੇ ਨਾਲ ਰਾਜਨੀਤੀ ਨੂੰ ਸਮਝਦਾ ਹੋਵੇ ਜਾਂ ਲੋਕ ਸੇਵਾ ਦੇ ਨਾਲ ਆਇਆ ਹੋਵੇ, ਇਸ ਤਰ੍ਹਾਂ ਦਾ ਕੋਈ ਵੀ ਬੰਦਾ ਇਸ ਪਾਰਟੀ ਦੇ ਵਿੱਚ ਸ਼ਾਮਿਲ ਇਹ ਸੱਤਾ ਦੇ ਲਾਲਚ ਦੇ ਵਿੱਚ ਕਿਤੋਂ ਕੋਈ ਆਰਟਿਸਟ ਪਕੜ ਕੇ, ਕਿਤੋਂ ਕੋਈ ਹੋਰ ਬੰਦਾ ਪਕੜ ਕੇ, ਇਹ ਇਸ ਤਰ੍ਹਾਂ ਦੇ ਬੰਦੇ ਇਕੱਠੇ ਕਰਕੇ ਜਿਹੜੀ ਰਾਜਨੀਤੀ ਨਹੀਂ ਚਲਾਈ ਜਾ ਸਕਦੀ। ਇਹ ਇਹਨਾਂ ਦੇ ਤਜਰਬੇ ਦੀ ਘਾਟ ਵੀ ਔਰ ਇਹਨਾਂ ਦੀ ਜਿਹੜੀ ਹੈ ਵੱਖ ਵੱਖ ਵਰਗਾਂ ਪ੍ਰਤੀ ਜੋ ਇਹਨਾਂ ਦੇ ਮਨ ਦੇ ਵਿੱਚ ਭਾਵਨਾ, ਇਹ ਤਾਂ ਮਾਸਟਰਾਂ ਬਾਰੇ ਕਿਹਾ, ਇਹਨਾਂ ਨੇ ਸਿੱਖ ਕੌਮ ਬਾਰੇ ਇੱਥੋਂ ਤੱਕ ਕਹਿਤਾ ਕਿ ਗੁਰਦੁਆਰਿਆਂ ਦੇ ਵਿੱਚ ਡੰਗਰ ਜਾਂਦੇ। ਉੱਧਰ ਆਪ ਆਗੂ ਭਗਵੰਤ ਮਾਨ ਅਤੇ ਗੁਰਪ੍ਰੀਤ ਘੁੱਗੀ ਨੇ ਸੋਸ਼ਲ ਮੀਡੀਆ 'ਤੇ ਪਾਈ ਇੱਕ ਵੀਡੀਓ 'ਚ ਸਫਾਈ ਦਿੱਤੀ ਹੈ। ਆਪ ਆਗੂਆਂ ਮੁਤਾਬਕ ਉਹਨਾਂ ਦੇ ਇਸ ਬਿਆਨ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਰੀਸੈਂਟਲੀ ਇੱਕ ਸਰਕਾਰੀ ਮਾਸਟਰਾਂ ਬਾਰੇ ਮੇਰੀ ਵੀਡੀਓ ਵਾਇਰਲ ਹੋਈ ਹੈ। ਮੈਂ ਗੱਲ ਕਲੀਅਰ ਕਰਨੀ ਚਾਹੁੰਦਾ, ਭਗਵੰਤ ਮਾਨ ਸਨ ਆਫ ਸਰਦਾਰ ਮਹਿੰਦਰ ਸਿੰਘ ਮਾਨ ਸਾਇੰਸ ਅਧਿਆਪਕ, ਮੇਰੇ ਪਿਤਾ ਜੀ ਸਰਕਾਰੀ ਮਾਸਟਰ ਸੀ। ਮੈਂ ਗੱਲ ਸਾਫ਼ ਕਰ ਦੇਣੀ ਚਾਹੁੰਦਾ, ਮੈਂ ਸਰਕਾਰੀ ਅਧਿਆਪਕਾਂ ਦੇ ਖਿਲਾਫ਼ ਨਹੀਂ ਹਾਂ। ਹਾਂ, ਮੈਂ ਸਾਡੇ ਐਜੂਕੇਸ਼ਨ ਸਿਸਟਮ ਦੇ ਜ਼ਰੂਰ ਖਿਲਾਫ਼ ਹਾਂ, ਮੇਰੇ ਕੁਛ ਪੁਆਇੰਟਸ ਨੇ ਉਹਦੇ ਵਿੱਚ, ਉਹਨੂੰ ਸੁਧਾਰਨ ਵਾਸਤੇ ਮੈਨੂੰ ਸਹਿਯੋਗ ਦੀ ਲੋੜ ਪਊਗੀ ਅਤੇ ਉਹ ਸਹਿਯੋਗ ਮੈਂ ਮੰਗਦਾ ਰਹੂੰਗਾ। ਔਰ ਮੈਂ ਕਦੇ ਵੀ ਆਪਣੇ ਟੀਚਰਾਂ ਤੋਂ ਵੱਡਾ ਨਹੀਂ ਹੋ ਸਕਦਾ। ਪੰਜਾਬ ਦੇ ਸਰਕਾਰੀ ਸਕੂਲਾਂ ਦੇ ਮਾਣਯੋਗ ਅਧਿਆਪਕੋ, ਇੱਕ ਵੀਡੀਓ ਬੜਾ ਵਾਇਰਲ ਹੋਇਆ ਔਰ ਇਹਦੇ ਵਿੱਚ ਤੁਹਾਡੀ ਨਾਰਾਜ਼ਗੀ ਵੀ ਕਿਤੇ ਪਾਈ ਜਾ ਰਹੀ ਹੈ, ਪਰ ਮੈਂ ਦੱਸਣਾ ਚਾਹੁੰਦਾ ਕਿ ਇਹ ਵੀਡੀਓ ਬੜੇ ਗੰਦੇ ਤਰੀਕੇ ਨਾਲ ਐਡਿਟ ਕਰਕੇ ਅਪਲੋਡ ਕੀਤਾ ਗਿਆ। ਅਸਲ ਦੇ ਵਿੱਚ ਯੂਥ ਡਾਇਲੋਗ 'ਚ ਮੈਂ ਇੱਕ ਨੌਜਵਾਨ ਦੇ ਸਵਾਲ ਦਾ ਜਵਾਬ ਦੇ ਰਿਹਾ ਸੀ ਕਿ ਉਹਦੇ ਪਿੰਡ ਦੇ ਵਿੱਚ ਇੱਕ ਟੀਚਰ ਆ ਜਿਹੜਾ ਆਉਂਦਾ ਹੀ ਨਹੀਂ ਆਉਂਦਾ ਅਤੇ ਅਬਿਊਜ਼ਿਵ ਹੈ ਜਾਂ ਉਹ ਨੌਕਰੀ ਤਰੀਕੇ ਨਾਲ ਨਹੀਂ ਕਰਦਾ, ਬੱਚਿਆਂ ਨੂੰ ਪੜ੍ਹਾਉਂਦਾ ਨਹੀਂ ਹੈ। ਸੋ ਕਈ ਥਾਵਾਂ 'ਤੇ ਇੱਦਾਂ ਦੀਆਂ ਪ੍ਰੋਬਲਮਸ ਆਈਆਂ ਸਾਨੂੰ ਲੋਕਾਂ ਨੇ ਦੱਸਿਆ। ਉਹ ਇੱਕ ਸਵਾਲ ਦਾ ਜਵਾਬ ਸੀ ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਇਹੋ ਜਿਹੇ ਟੀਚਰਸ ਦੇ ਖਿਲਾਫ਼ ਜ਼ਰੂਰ ਐਕਸ਼ਨ ਲਿਆ ਜਾਏਗਾ ਜਿਨ੍ਹਾਂ ਨੇ, ਜਾਂ ਇਕੱਲੇ ਟੀਚਰਸ ਨਹੀਂ ਸਰਕਾਰੀ ਮੁਲਾਜ਼ਮ, ਜਿਨ੍ਹਾਂ ਨੇ ਸਰਕਾਰੀ ਨੌਕਰੀ ਨੂੰ ਮੌਜ ਮਸਤੀ ਦਾ ਸਾਧਨ ਬਣਾ ਲਿਆ ਹੋਇਆ। ਅਤੇ ਬਾਕੀ ਮੈਂ ਦੱਸਣਾ ਚਾਹੁੰਦਾ ਕਿ ਟੀਚਰ ਵਰਗ, ਮੈਂ ਇਹਦੇ ਬਾਰੇ ਜੋ ਫਿਲਮ ਬਣਾਈ ਸੀ ਅਰਦਾਸ, ਉਹਦੇ ਵਿੱਚ ਇੱਕ ਮਾਸਟਰ ਬਾਰੇ ਮੈਂ ਕੀ ਸੋਚਦਾ ਜਾਂ ਮਾਸਟਰ ਕੀ ਚੇਂਜ ਕਰ ਸਕਦਾ ਸੁਸਾਇਟੀ ਦਾ, ਉਸ ਤੋਂ ਜ਼ਿਆਦਾ ਮੈਨੂੰ ਐਕਸਪਲੇਨ ਕਰਨ ਦੀ ਜ਼ਰੂਰਤ ਨਹੀਂ ਹੈ। ਚੋਣ ਵਰ੍ਹਾ ਹੋਣ ਕਾਰਨ ਪੰਜਾਬ 'ਚ ਸਿਆਸਤ ਜ਼ੋਰਾਂ 'ਤੇ ਹੈ, ਚਾਹੇ ਪੰਜਾਬ ਦੇ ਪਾਣੀਆਂ ਦਾ ਮੁੱਦਾ ਹੋਵੇ ਜਾਂ ਫਿਰ ਨਸ਼ਿਆਂ ਦਾ, ਹਰ ਪਾਰਟੀ ਇੱਕ ਦੂਜੇ ਨੂੰ ਘੇਰਨ 'ਤੇ ਲੱਗੀ ਹੋਈ ਹੈ। ਲੁਧਿਆਣਾ ਤੋਂ ਨਵੀਨ ਸ਼ਰਮਾ ਦੀ ਰਿਪੋਰਟ, ਫ੍ਰੀ ਮੀਡੀਆ। ਪੰਜਾਬ 'ਚ ਸ਼ਿਵ ਸੈਨਾ ਆਗੂਆਂ 'ਤੇ ਹਮਲਾ ਹੋਣ ਦੀਆਂ ਘਟਨਾਵਾਂ ਅਕਸਰ ਸੁਰਖੀਆਂ ਬਣਦੀਆਂ ਨੇ। ਕੁਝ ਸਮਾਂ ਪਹਿਲਾਂ ਸ਼ਿਵ ਸੈਨਾ ਆਗੂ ਆਰ.ਡੀ. ਪੁਰੀ 'ਤੇ ਹਮਲੇ ਦੀ ਘਟਨਾ ਸਾਹਮਣੇ ਆਈ ਸੀ, ਪਰ ਇਸ ਹਮਲੇ ਦੀ ਸੱਚਾਈ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਜੀ ਹਾਂ, ਕਿਉਂਕਿ ਇਹ ਹਮਲਾ ਇੱਕ ਸਾਜ਼ਿਸ਼ ਤਹਿਤ ਕਰਵਾਇਆ ਗਿਆ ਸੀ ਅਤੇ ਇਸ ਹਮਲੇ ਦੀ ਸਾਜ਼ਿਸ਼ ਖੁਦ ਸ਼ਿਵ ਸੈਨਾ ਆਗੂ ਨੇ ਆਪ ਹੀ ਰਚੀ ਸੀ ਤਾਂ ਕਿ ਪੁਲਿਸ ਸੁਰੱਖਿਆ ਲਈ ਜਾ ਸਕੇ, ਪਰ ਪੁਲਿਸ ਵੱਲੋਂ ਇਸ ਨਾਟਕ ਦਾ ਪਰਦਾਫਾਸ਼ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ 2013 ਕੀ ਇੱਕ 55 ਨੰਬਰ FIR ਹੈ, ਡਿਵੀਜ਼ਨ ਨੰਬਰ ਸੈਂਟਰਲ ਏਰੀਆ ਕੀ, ਜਿਸਮੇ ਜੋ ਆਰ.ਡੀ. ਪੁਰੀ ਹੈ, ਜੋ ਸ਼ਿਵ ਸੈਨਾ ਯੂਥ ਕੇ ਨੇਤਾ ਹੈ, ਉਨਕੇ ਖਿਲਾਫ ਉਨਕੇ ਉੱਪਰ ਵੀ ਇੱਕ ਅਟੈਕ ਕਾ ਪਰਚਾ ਦਰਜ ਹੁਆ ਥਾ 307 ਮੇਂ। ਅਮਿਤ ਅਰੋੜਾ ਵਾਲਾ ਜੋ ਕੇਸ ਉਸ ਕੇਸ ਕੋ ਐਗਜ਼ਾਮਿਨ ਕਰਤੇ ਹੋਏ ਉਸਮੇ ਦੋ ਬੰਦੇ ਔਰ ਅਨੁਰਾਗ ਪੰਡਿਤ, ਉਹ ਐਗਜ਼ਾਮ ਉਸਕੋ ਵੀ ਰੋਲ ਇਸਮੇ, ਔਰ ਸੁਮਿਤ ਡਿਸੂਜ਼ਾ ਕਾ ਵੀ ਰੋਲ ਸਾਹਮਣੇ ਆਇਆ ਥਾ। ਉਨ ਦੋਨੋਂ ਕੇ ਰੋਲ ਕੋ ਜਬ ਵਾਪਿਸ ਡੂੰਘਾਈ ਨਾਲ ਜਬ ਮਤਲਬ ਜ਼ਿਆਦਾ ਡੀਪਲੀ ਚੈੱਕ ਕੀਆ ਗਿਆ ਤੋ ਹਮੇ ਪਤਾ ਇਹ ਲਗਾ ਕਿ ਜੋ ਆਰ.ਡੀ. ਪੁਰੀ ਵਾਲਾ ਜੋ ਕੇਸ ਹੈ ਉਹ ਵੀ ਸਾਰਾ ਉਹਨਾਂ ਨੂੰ ਜੂਠਾ ਰਚਾ ਹੋਇਆ ਥਾ। ਉਹ ਵੀ ਉਹਨਾਂ ਨੂੰ ਗਨਮੈਨ ਔਰ ਜੋ ਹਿੰਦੂ ਜਥੇਬੰਦੀਆਂ ਹੈ ਉਨਕੇ ਲੀਡਰ ਬਣਨੇ ਕੇ ਲੀਏ, ਪੰਜਾਬ ਪੂਰੇ ਪੰਜਾਬ ਕੇ ਲੀਡਰ ਬਣਨੇ ਕੇ ਲੀਏ ਉਹਨਾਂ ਨੇ ਸਾਰਾ ਡਰਾਮਾ ਰਚਾ ਥਾ। ਇਸਕਾ ਇੱਕ ਕੇਸ ਤੋਂ ਹਮਨੇ ਕਲ ਰਜਿਸਟਰ ਕੀਆ ਥਾ ਮਿਸਟਰ ਅਮਿਤ ਅਰੋੜਾ ਵਾਲਾ, ਉਸਮੇ ਤੋ ਹਮਨੇ ਆਪਕੋ ਬ੍ਰੀਫਿੰਗ ਦੇ ਚੁੱਕੇ ਹੈਂ। ਇਹ ਦੂਸਰਾ ਕੇਸ ਹੈ ਮਿਸਟਰ ਆਰ.ਡੀ. ਪੁਰੀ ਕਾ ਜੋ 2013 ਮੇਂ ਰਜਿਸਟਰ ਹੁਆ ਥਾ, ਉਹ ਵੀ ਇਹਨਾਂ ਨੇ ਆਪਣੇ ਆਪ ਪੇ ਖੁਦ ਹੀ ਗੋਲੀ ਚਲਵਾਈ ਤੀ, ਉਹ ਬੰਦੇ ਪਕੜੇ ਗਏ, ਸਾਰੀ ਸਾਜ਼ਿਸ਼ ਜੋ ਹੈ ਉਹ ਪਤਾ ਚੱਲ ਗਈ ਹੈ। ਉਹ ਆਰ.ਡੀ. ਪੁਰੀ ਕੇ ਸਾਥ ਦੋ ਆਦਮੀ ਔਰ ਪਕੜੇ ਗਏ, ਇੱਕ ਨਾਮ ਮਨੀ ਹੈ, ਇੱਕ ਅਨੁਰਾਗ। ਇਹ ਸ਼ਿਵ ਸੈਨਾ ਕੇ ਆਊਟਫਿਟ ਕੇ ਹੈ, ਤੋ ਬੇਸਿਕਲੀ ਇਹਨਾਂ ਨੇ ਸਿਕਿਉਰਿਟੀ ਲੈਣੇ ਕੇ ਲੀਏ ਕੀਆ ਥਾ, ਕਿਉਂਕਿ ਆਰ.ਡੀ. ਪੁਰੀ ਨੇ ਮਾਰਕੀਟ ਮੇਂ ਕੋਈ ਕਾਫੀ ਜ਼ਿਆਦਾ ਪੈਸਾ ਦੇਣਾ ਹੈ, ਕੋਈ 2 ਸੇ 2.5 ਕਰੋੜ ਰੁਪਏ। ਸੋ ਇਸ ਕੋ ਇਹ ਥਾ ਕਿ ਗਨਮੈਨ ਮਿਲ ਜਾਏਗੇ ਤੋ ਗਨਮੈਨ ਬਾਹਰ ਖੜ੍ਹੇ ਕਰਕੇ ਲੋਕ ਪ੍ਰੈਸ਼ਰਾਈਜ਼ ਕਰਕੇ ਪੈਸੇ ਵਾਪਸ ਨਹੀਂ ਮੰਗਣਗੇ।
ਭਾਰਤ ਅਤੇ ਪਾਕਿਸਤਾਨ ਦੇ ਵਿੱਚ 1965 ਅਤੇ 71 'ਚ ਹੋਈ ਜੰਗ ਦੌਰਾਨ ਲਾਪਤਾ ਜੰਗੀ ਕੈਦੀਆਂ ਦੇ ਪਰਿਵਾਰ ਅੱਜ ਵੀ ਉਹਨਾਂ ਦੀ ਰਾਹ ਤੱਕ ਰਹੇ ਨੇ। ਪੀੜਤ ਪਰਿਵਾਰਾਂ ਮੁਤਾਬਕ ਉਹਨਾਂ ਦੇ ਆਪਣੇ ਪਾਕਿਸਤਾਨ ਦੀਆਂ ਜੇਲ੍ਹਾਂ 'ਚ ਬੰਦ ਨੇ ਅਤੇ ਉਹ ਸਰਕਾਰ ਤੋਂ ਉਹਨਾਂ ਨੂੰ ਵਾਪਸ ਲਿਆਉਣ ਦੀ ਗੁਹਾਰ ਲਾਉਂਦੇ ਨੇ। ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ 1965 ਅਤੇ 1971 ਦੀ ਲੜਾਈ ਦੌਰਾਨ ਜਿਹੜੇ ਭਾਰਤ ਦੇ ਕੈਦੀ ਲਾਪਤਾ ਹੋਏ ਸਨ ਉਹ ਅੱਜ ਵੀ ਪਾਕਿਸਤਾਨ ਦੀ ਜੇਲ੍ਹਾਂ 'ਚ ਬੰਦ ਨੇ ਅਤੇ ਉਹਨਾਂ ਦੇ ਪਰਿਵਾਰ ਅੱਜ ਵੀ ਉਹਨਾਂ ਦੀ ਉਡੀਕ 'ਚ ਨੇ। ਬਟਾਲਾ ਦੇ ਬਾਜ਼ਾਰਾਂ 'ਚ ਯੂਨਾਈਟਿਡ ਐਕਸ ਸਰਵਿਸਮੈਨ ਫਰੰਟ ਦੇ ਮੈਂਬਰ ਅਤੇ 1965 ਅਤੇ 71 ਦੀ ਭਾਰਤ ਪਾਕਿਸਤਾਨ ਲੜਾਈ 'ਚ ਲਾਪਤਾ ਹੋਏ ਫੌਜੀ ਜਵਾਨਾਂ ਦੇ ਪਰਿਵਾਰ ਵਾਲਿਆਂ ਵੱਲੋਂ ਇੱਕ ਕੈਂਡਲ ਮਾਰਚ ਕੱਢਿਆ ਗਿਆ। ਕੈਂਡਲ ਮਾਰਚ 'ਚ ਸ਼ਾਮਿਲ ਤਰਨ ਤਾਰਨ ਦੀ ਰਹਿਣ ਵਾਲੀ ਬਲਵਿੰਦਰ ਕੌਰ ਨੇ ਦੱਸਿਆ ਕਿ ਉਸਦੇ ਪਿਤਾ ਜੋ ਕਿ 1971 ਦੀ ਲੜਾਈ ਦੇ ਦੌਰਾਨ ਰਾਜਸਥਾਨ ਦੇ ਬਾਰਡਰ ਤੇ ਤੈਨਾਤ ਸੀ ਉਹ ਲੜਾਈ ਤੋਂ ਬਾਅਦ ਲਾਪਤਾ ਦੱਸੇ ਗਏ ਸਨ। ਬਲਵਿੰਦਰ ਕੌਰ ਨੇ ਦੱਸਿਆ ਕਿ ਉਸਨੂੰ ਹੁਣ ਪਤਾ ਲੱਗਾ ਹੈ ਕਿ ਉਸਦੇ ਪਿਤਾ ਪਾਕਿਸਤਾਨ ਦੀ ਕੋਟ ਲਖਪਤ ਜੇਲ੍ਹ ਦੇ ਵਿੱਚ ਬੰਦ ਨੇ। ਜਦ ਉਸਨੂੰ ਆਪਣੇ ਪਿਤਾ ਦੇ ਜੇਲ੍ਹ ਦੇ ਅੰਦਰ ਬੰਦ ਹੋਣ ਦਾ ਪਤਾ ਲੱਗਾ ਤਾਂ ਉਸਨੇ ਆਪਣੀ ਇਸ ਲੜਾਈ ਦੀ ਸ਼ੁਰੂਆਤ ਕੀਤੀ। ਇਹਨਾਂ ਪਰਿਵਾਰ ਵਾਲਿਆਂ ਦੇ ਮਨ ਦੇ ਵਿੱਚ ਰੋਸ ਹੈ ਕਿ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਦੋਵੇਂ ਹੀ ਇਸ ਮਾਮਲੇ ਨੂੰ ਗੰਭੀਰਤਾ ਨਾਲ ਨਹੀਂ ਲੈ ਰਹੀਆਂ। ਇਹਨਾਂ ਪਰਿਵਾਰਾਂ ਦੀ ਸਰਕਾਰ ਤੋਂ ਅਪੀਲ ਹੈ ਕਿ ਛੇਤੀ ਤੋਂ ਛੇਤੀ ਇਹਨਾਂ ਜੰਗੀ ਕੈਦੀਆਂ ਨੂੰ ਪਾਕਿਸਤਾਨ ਦੀ ਜੇਲ੍ਹ ਤੋਂ ਰਿਹਾਅ ਕਰਵਾ ਕੇ ਭਾਰਤ ਵਾਪਸ ਲਿਆਂਦਾ ਜਾਵੇ। ਮੇਰੇ ਪਾਪਾ 10 ਜੂਨ ਦੇ ਵਿੱਚ ਸੀਗੇ, ਰਾਜਸਥਾਨ ਬਾਰਡਰ 'ਤੇ ਜੰਗ ਲੱਗੀ ਸੀ, ਬਾੜਮੇਲ ਜ਼ਿਲ੍ਹਾ ਮੁਨਾਵਾ ਸੈਕਟਰ। ਉਸ ਟਾਈਮ 'ਤੇ ਪਾਪਾ ਦੀ ਇੰਨੀ ਵੱਡੀ ਉਹਨਾਂ ਦੀ ਇੰਨੀ ਵੱਡੀ ਬਹਾਦਰੀ ਸੀ ਕਿ ਜੂਨਟ ਨੂੰ ਅਵਾਰਡ ਮਿਲਿਆ ਸੀ ਦਸ਼ਮੇਸ਼ ਬਟਾਲੀਅਨ ਦਾ। ਪਰ ਅੱਜ ਸਾਨੂੰ ਦੇਖੋ ਜੂਨਟਾਂ ਕਿਹੋ ਜਿਹੇ ਅਵਾਰਡ ਦਿੰਦੀਆਂ ਪਈਆਂ। ਅਸੀਂ ਰੋਂਦੇ ਪਏ ਹਾਂ, ਕਲਪਦੇ ਪਏ ਹਾਂ, ਤਰਲੇ ਕੱਢਦੇ ਪਏ, ਪਰ ਕੋਈ ਸਾਡਾ ਸਾਥ ਦੇਣ ਲਈ ਅੱਗੇ ਨਹੀਂ ਆ ਰਿਹਾ। ਰਣਜੀਤ ਸਿੰਘ ਟੰਡਰੀਆਂ ਵਾਲੇ ਦਾ ਸਾਥੀ ਇੱਕ ਬਾਬੇ ਨੂੰ ਬਚਾਉਂਦਾ ਹੋਇਆ ਇੱਕ ਮਾਰਿਆ ਗਿਆ ਤੇ ਉਹਦੇ ਘਰੇ ਸਾਰੇ ਮੰਤਰੀ ਪਹੁੰਚ ਗਏ, ਕੇਜਰੀਵਾਲ ਪਹੁੰਚ ਗਿਆ, ਬਾਦਲ ਸਾਹਿਬ ਪਹੁੰਚ ਗਏ, ਸੁਖਬੀਰ ਚਲੇ ਗਿਆ, ਸੁੱਚਾ ਸਿੰਘ ਛੋਟੇਪੁਰ ਚਲੇ ਗਿਆ। ਕੈਪਟਨ ਨੇ ਉਹਦੇ ਨਾਲ ਗੱਲ ਕਰ ਲਈ, ਕੀ ਗੱਲ ਅਸੀਂ ਨਹੀਂ ਦੱਸਦੇ ਕਿਸੇ ਨੂੰ? ਉਸ ਤੋਂ ਬਾਅਦ 2012 ਵਿੱਚ ਮੈਨੂੰ ਪਤਾ ਲੱਗਾ ਮੇਰੇ ਪਾਪਾ ਦੇ ਬਾਰੇ 'ਚ, ਇੱਕ ਕੈਦੀ ਫਿਰੋਜ਼ਪੁਰ ਤੋਂ ਸਤੀਸ਼ ਕੁਮਾਰ ਦੀ ਉਹ ਛੁੱਟ ਗਿਆ ਸੀ। ਉਹਨਾਂ ਨੇ ਮੈਨੂੰ ਦੱਸਿਆ, ਮੈਂ ਆਪਣੇ ਪਾਪਾ ਦੀ ਫੋਟੋ ਜਦੋਂ ਦਿਖਾਈ ਉਹਨਾਂ ਨੂੰ, ਉਹਨਾਂ ਨੇ ਦੱਸਿਆ ਕਿ ਪਾਕਿਸਤਾਨ ਦੀ ਜੇਲ੍ਹ ਵਿੱਚ ਬੰਦ ਹਨ ਅਤੇ 1976 ਵਿੱਚ ਉਹਨਾਂ ਨੇ ਮੇਰੇ ਪਾਪਾ ਨੂੰ ਦੇਖਿਆ ਹੈ, ਜਦਕਿ ਆਰਮੀ ਔਰ ਗੌਰਮੈਂਟ ਉਹਨਾਂ ਨੂੰ 1971 ਵਿੱਚ ਡੈਥ ਡਿਕਲੇਅਰ ਕਰ ਚੁੱਕੀ ਹੈ ਕਿ ਉਹ ਸ਼ਹੀਦ ਹੋ ਗਏ ਨੇ। ਸਾਨੂੰ ਉਹਨਾਂ ਦੀ ਕੋਈ ਬਾਡੀ, ਕੋਈ ਅਸਥੀਆਂ, ਕੋਈ ਪ੍ਰੂਫ ਨਹੀਂ ਮਿਲਿਆ ਹੈ। ਸਿਰਫ ਉਹਨਾਂ ਦਾ ਬਿਸਤਰਾ ਅਤੇ ਇੱਕ ਬਾਕਸ ਆਇਆ ਘਰ, ਇੱਕ ਟੈਲੀਗ੍ਰਾਮ ਆਇਆ ਸੀ ਉਹਨਾਂ ਦੇ ਬਾਰੇ 3 ਦਸੰਬਰ ਨੂੰ ਕਿ ਉਹ ਸ਼ਹੀਦ ਹੋ ਗਏ ਨੇ। ਉਧਰ ਇਸੀ ਲੜਾਈ ਦੇ ਵਿੱਚ ਜੰਗੀ ਸੈਨਿਕਾਂ ਦੇ ਪਰਿਵਾਰ ਵਾਲਿਆਂ ਦਾ ਸਾਥ ਦੇ ਰਹੇ ਸਾਬਕਾ ਸੈਨਿਕਾਂ ਦਾ ਕਹਿਣਾ ਹੈ ਕਿ ਹਜੇ ਤਾਂ ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਆਵਾਜ਼ ਇਹ ਲੋਕ ਸਰਕਾਰ ਤੱਕ ਪਹੁੰਚਾ ਰਹੇ ਨੇ। ਅਗਰ ਹੁਣ ਵੀ ਕੇਂਦਰ ਸਰਕਾਰ ਵੱਲੋਂ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈ ਕੇ ਕੋਈ ਕਦਮ ਨਾ ਚੁੱਕੇ ਗਏ ਤਾਂ ਆਉਣ ਵਾਲੇ ਦਿਨਾਂ ਵਿੱਚ ਇਹ ਲੋਕ ਆਪਣਾ ਸੰਘਰਸ਼ ਹੋਰ ਵੀ ਤੇਜ਼ ਕਰਨਗੇ ਅਤੇ ਹੋ ਸਕਦਾ ਹੈ ਕਚਹਿਰੀ ਦੇ ਦਰਵਾਜ਼ੇ ਵੀ ਖੜਕਾਉਣ। ਸਾਡੇ 100 ਤੋਂ ਉੱਪਰ ਜੰਗੀ ਕੈਦੀ ਅਜੇ ਵੀ ਪਾਕਿਸਤਾਨ ਦੀਆਂ ਜੇਲ੍ਹਾਂ 'ਚ ਬੰਦ ਹਨ ਔਰ ਉੱਥੇ ਉਹ ਦਵਾਈਆਂ ਪਾ ਰਹੇ ਨੇ ਕਿ ਸਾਨੂੰ ਛਡਾਓ, ਸਾਨੂੰ ਛਡਾਓ, ਸਾਨੂੰ ਛਡਾਓ। ਇਸ ਸਰਕਾਰ ਦੀ ਕੰਨ 'ਤੇ ਕੋਈ ਜੂ ਨਹੀਂ ਸਰਕਦੀ। ਇਹ ਸਾਨੂੰ ਫੋਰਸ ਕੀਤਾ ਇਹਨਾਂ ਨੇ ਕਿ ਅਸੀਂ ਸੜਕਾਂ 'ਤੇ ਆਈਏ ਔਰ ਇਹਨਾਂ ਨੂੰ ਹੋਸ਼ ਲਿਆਈਏ ਔਰ ਅਸੀਂ ਉਨੀ ਦੇਰ ਤੱਕ ਸਾਹ ਨਹੀਂ ਲੈਣਾ ਜਦ ਤੱਕ ਅਸੀਂ ਇਹਨਾਂ ਨੂੰ ਛਡਾ ਕੇ ਵਾਪਸ ਨਹੀਂ ਲਿਆਵਾਂਗੇ। ਉਹਦੇ 'ਚ ਸਾਨੂੰ ਜੋ ਮਰਜ਼ੀ ਕਰਨਾ ਪਏ, ਅਸੀਂ ਸਮਝੌਤਾ ਐਕਸਪ੍ਰੈਸ ਬਿਲਕੁਲ ਨਹੀਂ ਚੱਲਣ ਦੇਣੀ 25 ਜੁਲਾਈ ਤੋਂ ਬਾਅਦ ਔਰ ਕੋਈ ਬੱਸ ਨਹੀਂ ਚੱਲਣ ਦੇਣੀ, ਸਾਰੀਆਂ ਲਾਈਨਾਂ ਅਸੀਂ ਪੱਟ ਦੇਣੀਆਂ ਜਦ ਤੱਕ ਸਾਡੇ ਬੰਦੇ ਸਾਡੇ ਭਰਾ ਵਾਪਸ ਨਹੀਂ ਲਿਆਓਗੇ, ਕੋਈ ਸਮਝੌਤਾ ਨਹੀਂ। ਹੁਣ ਵੇਖਣਾ ਇਹ ਹੋਵੇਗਾ ਕਿ ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਇਹਨਾਂ ਪੀੜਤ ਪਰਿਵਾਰਾਂ ਅਤੇ ਸਾਬਕਾ ਸੈਨਿਕਾਂ ਦੀ ਆਵਾਜ਼ ਸੁਣਦੀ ਹੈ ਜਾਂ ਫਿਰ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਹੋਰ ਤੇਜ਼ ਹੋਵੇਗਾ। ਬਟਾਲਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, ਫ੍ਰੀ ਮੀਡੀਆ। ਸਾਡੇ ਸਮਾਜ 'ਚ ਅਜਿਹੇ ਵੀ ਲੋਕ ਨੇ ਜੋ ਮਨੁੱਖਤਾ ਦੀ ਸੇਵਾ ਲਈ ਜੀ ਰਹੇ ਨੇ, ਅਜਿਹਾ ਹੀ ਨਾਮ ਹੈ ਗੁਰਦਾਸਪੁਰ ਨਸ਼ਾ ਛਡਾਊ ਕੇਂਦਰ ਦੇ ਰੁਮੇਸ਼ ਮਹਾਜਨ ਦਾ, ਜਿਨ੍ਹਾਂ ਦੀ ਸੰਸਥਾ ਕਰੀਬ 40,000 ਨੌਜਵਾਨਾਂ ਨੂੰ ਨਸ਼ੇ ਦੀ ਲੱਤ ਤੋਂ ਛੁਟਕਾਰਾ ਦਿਵਾ ਚੁੱਕੀ ਹੈ, ਜਿਸ ਦੇ ਬਦਲੇ ਹੁਣ ਦੇਸ਼ ਦੇ ਰਾਸ਼ਟਰਪਤੀ ਰੁਮੇਸ਼ ਨੂੰ 26 ਜੂਨ ਨੂੰ ਵਿਸ਼ੇਸ਼ ਅਵਾਰਡ ਨਾਲ ਸਨਮਾਨਿਤ ਕਰਨ ਜਾ ਰਹੇ ਨੇ। ਦੇਸ਼ 'ਚ ਨਸ਼ੇ ਦੇ ਰੋਕਥਾਮ ਲਈ ਜਿੱਥੇ ਸਰਕਾਰਾਂ ਵੱਲੋਂ ਕਈ ਕਦਮ ਚੁੱਕੇ ਜਾ ਰਹੇ ਨੇ, ਉੱਥੇ ਹੀ ਕਈ ਸਮਾਜਿਕ ਸੰਸਥਾਵਾਂ ਵੀ ਆਪਣਾ ਯੋਗਦਾਨ ਪਾ ਰਹੀਆਂ ਨੇ। ਅਜਿਹੀ ਸੰਸਥਾ ਗੁਰਦਾਸਪੁਰ ਦੀ ਰੈੱਡ ਕਰਾਸ ਨਸ਼ਾ ਛਡਾਊ ਕੇਂਦਰ ਹੈ, ਜਿਸ ਦੇ ਡਾਇਰੈਕਟਰ ਰੁਮੇਸ਼ ਮਹਾਜਨ ਨੂੰ ਦੇਸ਼ ਦੇ ਰਾਸ਼ਟਰਪਤੀ 26 ਜੂਨ ਨੂੰ ਉਸ ਵੱਲੋਂ ਸਮਾਜ 'ਚ ਪਾਈ ਯੋਗਦਾਨ ਬਦਲੇ ਵਿਸ਼ੇਸ਼ ਅਵਾਰਡ ਨਾਲ ਸਨਮਾਨਿਤ ਕਰਨਗੇ। ਰੁਮੇਸ਼ ਮੁਤਾਬਕ ਉਹਨਾਂ ਦੀ ਸੰਸਥਾ ਕਰੀਬ 40,000 ਨਸ਼ੇੜੀ ਨੌਜਵਾਨਾਂ ਦਾ ਇਲਾਜ ਕਰ ਚੁੱਕੀ ਹੈ ਅਤੇ ਹਜ਼ਾਰਾਂ ਨੌਜਵਾਨਾਂ ਨੂੰ ਉਹ ਟ੍ਰੀਟਮੈਂਟ ਦੇ ਰਹੇ ਨੇ। ਇਸ ਤੋਂ ਇਲਾਵਾ ਕਰੀਬ 27,000 ਨੌਜਵਾਨਾਂ ਨੂੰ ਉਹ ਰੁਜ਼ਗਾਰ ਦੇਣ 'ਚ ਵੀ ਮਦਦ ਕਰ ਰਹੇ ਨੇ। ਪਹਿਲਾਂ ਤਾਂ ਉੱਠਦੇ ਸਾਰਿਆਂ ਨੂੰ ਇਹਨਾਂ ਨੂੰ ਯੋਗਾ ਕਰਾਈਦਾ, ਘੰਟਾ ਡੇਢ ਘੰਟਾ ਯੋਗਾ 'ਤੇ ਲਾਈਦਾ, ਫਿਰ ਮੈਡੀਕਲ ਅਫਸਰ ਇਹਨਾਂ ਨੂੰ ਆ ਕੇ ਚੈੱਕ ਕਰਦਾ
ਜੇ ਸਕੈਟਰਿਸਟ ਦੀ ਲੋੜ ਹੈ ਤਾਂ ਸਕੈਟਰਿਸਟ ਵੀ ਸਿਵਲ ਹਸਪਤਾਲ 'ਚੋਂ ਆਉਂਦਾ। ਬਹੁਤਾ ਯੋਗਦਾਨ ਜਿਹੜਾ ਮੇਰੇ ਕੌਂਸਲਰ ਜਿਹੜੇ ਮੇਰੇ ਕੋਲ ਪੰਜ ਨੇ ਉਹ ਮਨੋਵਿਗਿਆਨਿਕ ਤੌਰ 'ਤੇ ਇਹਦੇ ਦਿਮਾਗ ਵਿੱਚੋਂ ਨਸ਼ੇ ਬਾਰੇ ਜਿਹੜੀ ਆਦਤ ਬਣੀ ਹੈ ਉਹਨੂੰ ਕੱਢਣ ਦਾ ਯਤਨ ਕਰਦੇ ਨੇ। ਮੇਰੇ ਇੱਥੋਂ 27,000 ਤੋਂ ਉੱਤੇ ਜਿਹੜੇ ਮੈਂ ਮਰੀਜ਼ਾਂ ਨੂੰ ਜਾਬ ਓਰੀਐਂਟਡ ਕੋਰਸ ਕਰਾਏ ਨੇ ਉਹਨੂੰ 27,000 ਮੈਂ ਆਪਣਾ ਕੋਈ ਨਾ ਕੋਈ ਬਿਜ਼ਨਸ ਕਰ ਲਿਆ ਕੇ ਚਾਲੂ ਕੀਤਾ। ਬੈਂਕ ਲੋਨ ਵੀ ਲੈ ਕੇ ਦਿੱਤੇ ਨੇ ਉਹਨਾਂ ਨੂੰ। ਰਮੇਸ਼ ਮੁਤਾਬਕ ਉਸਨੇ ਕਦੇ ਨਹੀਂ ਸੋਚਿਆ ਸੀ ਕਿ ਉਸਨੂੰ ਦੇਸ਼ ਦੇ ਰਾਸ਼ਟਰਪਤੀ ਸਨਮਾਨਿਤ ਕਰਨਗੇ ਅਤੇ ਉਸ ਲਈ ਇਹ ਇੱਕ ਸੁਪਨਾ ਹੈ। ਰਮੇਸ਼ ਮੁਤਾਬਕ ਉਸਨੂੰ ਜਿੰਨੀ ਵੀ ਅਵਾਰਡ ਰਾਹੀਂ ਨਕਦ ਰਾਸ਼ੀ ਮਿਲੇਗੀ ਉਹ ਵੀ ਉਹ ਪ੍ਰਧਾਨ ਮੰਤਰੀ ਰਿਲੀਫ ਫੰਡ 'ਚ ਹੀ ਦਾਨ ਦੇਵੇਗਾ। ਮੇਰੀ ਸੋਚ ਤੋਂ ਬਾਹਰ ਹੈ ਕਿੱਦਾਂ ਮਿਲ ਗਿਆ ਮੈਨੂੰ। ਮੈਂ ਤਾਂ ਕਹਿੰਦਾ ਮੇਰੇ ਪੇਰੈਂਟਸ ਦੁਆ ਹੈ, ਮੇਰੇ ਦੋਸਤਾਂ ਦੀ ਹੈ, ਉਹਨਾਂ ਜਿਹੜੇ ਮਰੀਜ਼ ਠੀਕ ਹੋ ਗਏ ਆ ਉਹਨਾਂ ਦੀ ਦੁਆ ਹੈ। ਸਾਈਮਲਟੇਨੀਅਸ ਮੈਨੂੰ ਨਹੀਂ ਪਤਾ ਲੱਗ ਗਿਆ ਵੀ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਪੈਦਾ ਹੋਇਆ ਵੀ ਛੋਟੇ ਪਿੰਡ ਵਿੱਚ ਅਤੇ ਗੁਰਦਾਸਪੁਰ ਵਰਗੇ ਸ਼ਹਿਰ ਦੇ ਵਿੱਚ ਪ੍ਰੈਜੀਡੈਂਟ ਆਫ ਇੰਡੀਆ ਨੇ ਮੈਨੂੰ ਚੁਣਿਆ ਹੈ। ਉਹਦੀ ਮਹੱਤਤਾ ਹੈ, ਪ੍ਰਾਈਮ ਮਿਨਿਸਟਰ ਦੀ ਮਹੱਤਤਾ ਹੈ। ਮੇਰੇ ਇੱਕ ਛੋਟੇ ਜਿਹੇ ਅਦਾਰੇ 'ਚ ਬੈਠਾ ਆਦਮੀ ਇੱਕ ਪ੍ਰੈਜੀਡੈਂਟ ਆਫ ਇੰਡੀਆ ਅਵਾਰਡ ਲਏ, ਸੋਚ ਤੋਂ ਬਾਹਰ ਹੈ। ਸੁਪਨੇ 'ਚ ਸੋਚਿਆ ਨਹੀਂ ਸੀ ਇਹਦੇ ਬਾਰੇ। ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਕਿਉਂਕਿ ਡਰੱਗਸ 'ਤੇ ਬਹੁਤ ਕੰਮ ਕਰ ਰਹੇ ਨੇ ਅਤੇ ਇਹ 2 ਲੱਖ ਰੁਪਏ ਜਿਹੜਾ ਮੈਨੂੰ ਪ੍ਰੈਜੀਡੈਂਟ ਆਫ ਇੰਡੀਆ ਐਜ਼ ਕੈਸ਼ ਅਵਾਰਡ ਦੇਗਾ, ਉਹਨਾਂ ਨੂੰ ਮੈਂ ਪਹਿਲਾਂ ਹੀ ਚੈੱਕ ਭੇਜ ਰਿਹਾ ਇਸ ਸ਼ਰਤ 'ਤੇ ਕਿ ਇਹ 2 ਲੱਖ ਰੁਪਇਆ ਡਰੱਗ ਦੀ ਐਡਿਕਸ਼ਨ 'ਤੇ ਲਾਇਆ ਜਾਏ। ਸੱਚਮੁੱਚ ਲੋੜ ਹੈ ਅੱਜ ਸਾਡੇ ਸਮਾਜ ਨੂੰ ਰਮੇਸ਼ ਮਹਾਜਨ ਜਿਹੇ ਲੋਕਾਂ ਦੀ ਜੋ ਨਿਰਸਵਾਰਥ ਮਨੁੱਖਤਾ ਦੀ ਸੇਵਾ ਕਰ ਰਹੇ ਨੇ। ਰਮੇਸ਼ ਜਿੰਨੇ ਨੌਜਵਾਨਾਂ ਦਾ ਆਪਣੀ ਸੰਸਥਾ ਰਾਹੀਂ ਇਲਾਜ ਕਰ ਚੁੱਕਿਆ, ਸ਼ਾਇਦ ਉਹਨਾਂ ਦੀਆਂ ਇਹ ਦੁਆਵਾਂ ਨੇ ਜੋ ਉਸ ਨੂੰ ਦੇਸ਼ ਦੇ ਰਾਸ਼ਟਰਪਤੀ ਸਨਮਾਨਿਤ ਕਰਨ ਜਾ ਰਹੇ ਨੇ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ, ਫ੍ਰੀ ਮੀਡੀਆ। ਫਿਲਹਾਲ ਇਸ ਬੁਲੇਟਿਨ 'ਚ ਇੰਨਾ ਹੀ। ਆਗਿਆ ਦਿਓ, ਧੰਨਵਾਦ।